ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਪਿਆਰ ਸਤਿਕਾਰ ਕਰਨ ਵਾਲੇ ਗੁਰਸਿੱਖ ਪਿਆਰਿਓ, ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਆਪ ਜੀ ਨੇ ਜੋ ਹੁਕਮ ਲਾਇਆ ਹੈ ਉਸ ਹੁਕਮ ਦੇ ਤਹਿਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਤਿਕਾਰ ਕਮੇਟੀ ਯੂਕੇ ਦੇ ਸੇਵਾਦਾਰਾਂ ਨੇ ਆਪ ਦਾ ਹੁਕਮ ਮੰਨਦਿਆਂ ਇਹ ਵੀਡੀਓ ਤਿਆਰ ਕਰਨ ਲੱਗੇ ਹਾਂ, ਕਿਉਂਕਿ ਕੁਝ ਬੇਜ਼ਮੀਰੇ ਬੇਗੈਰਤ ਅਕਿਰਤ ਘਣ ਬਾਣੀ ਦਾ ਵਪਾਰ ਕਰਨ ਵਾਲੇ ਗੁਰੂ ਕੀਆਂ ਗੋਲਕਾਂ ਖਾਣ ਵਾਲੇ ਲੋਕਾਂ ਨੇ ਇਹ ਵੀਡੀਓ ਦੇ ਵਿੱਚ ਸਤਿਗੁਰਾਂ ਦੇ ਅਦਬ ਸਤਿਕਾਰ ਨੂੰ ਠੇਸ ਪਹੁੰਚਾਉਣ ਵਾਲੀਆਂ ਕੁਝ ਗੱਲਾਂ ਉਹਨਾਂ ਨੇ ਆਪ ਦੀ ਔਕਾਤ ਦੇ ਹਿਸਾਬ ਨਾਲ ਜਿਹੜੀਆਂ ਗੱਲਾਂ ਕੀਤੀਆਂ ਉਹਦਾ ਜਵਾਬ ਦੇਣ ਵਾਸਤੇ ਸੰਗਤ ਨੇ ਸਾਨੂੰ ਹੁਕਮ ਲਾਇਆ। ਤੇ ਉਹ ਹੁਕਮ ਅਸੀਂ ਕਿਉਂਕਿ ਅਸੀਂ ਗੁਰੂ ਸਾਹਿਬ ਜੀ ਦੇ ਸੇਵਕ ਹਾਂ, ਗੁਰੂ ਘਰ ਦੇ ਕੂਕਰ ਹਾਂ, ਸੰਗਤ ਦੇ ਅਸੀਂ ਜਵਾਬਦੇਹ ਹਾਂ। ਸੰਗਤ ਦਾ ਜਿੱਦਾਂ ਹੁਕਮ ਅਸੀਂ ਉਸ ਹਿਸਾਬ ਨਾਲ ਵੀਡੀਓ ਤਿਆਰ ਕਰਨ ਲੱਗੇ। ਸਾਧ ਸੰਗਤ ਜੀ, ਆਪ ਜੀ ਨੇ ਵੀਡੀਓ ਦੇ ਵਿੱਚ ਦੇਖਿਆ ਹੋਵੇਗਾ ਕਿ ਜੋ ਸ੍ਰੀ ਸੱਚਖੰਡ ਸਾਹਿਬ ਨਾਲ ਰਿਲੇਟਡ ਚੀਜ਼ਾਂ ਸੱਚਖੰਡ ਸਾਹਿਬ ਦੇ ਵਿੱਚ ਪਈਆਂ, ਜਿਵੇਂ ਪੌੜੀ ਪਈ ਆ, ਜਿਵੇਂ ਬਾਕੀ ਸਮਾਨ ਨੂੰ ਲਟਰ ਪਟਰ ਕਿਹਾ, ਉੱਥੇ ਕੋਈ ਵੀ ਸਮਾਨ ਲਟਰ ਪਟਰ ਨਹੀਂ। ਉੱਥੇ ਜਿਹੜੀ ਪੌੜੀ ਆ ਉਹ ਸੱਚਖੰਡ ਸਾਹਿਬ ਦੇ ਚੰਦੋਆ ਸਾਹਿਬ ਲਈ, ਜਾਂ ਪਿੱਛੇ ਜਿਹੇ ਇੱਕ ਵਾਰੀ ਇਹਨਾਂ ਦੀ ਅਣਗਹਿਲੀ ਕਾਰਨ ਕਰਕੇ ਉੱਥੇ ਛੱਤ ਲੀਕ ਹੋਈ, ਉਸ ਛੱਤ ਨੂੰ ਫਿਕਸ ਕਰਨ ਵਾਸਤੇ ਅੰਦਰੋਂ ਦੇਖਣ ਵਾਸਤੇ ਪੌੜੀ ਪਿਛਲੇ 5 ਸਾਲ ਤੋਂ ਪਈ ਆ, ਜਦੋਂ ਦੇ ਸ੍ਰੀ ਸੱਚਖੰਡ ਸਾਹਿਬ ਦੀ ਆਰੰਭਤਾ ਹੋਈ ਆ। ਤੇ ਜਿਵੇਂ ਬਾਕੀ ਟੂਲਾਂ ਨੂੰ ਦਿਖਾਲਿਆ ਗਿਆ ਜੀ, ਜਿਹੜੇ ਗੁਰੂ ਸਾਹਿਬ ਜੀ ਦੇ ਲਈ ਜਿੰਨੇ ਵੀ ਸਾਧਨ ਵਰਤੇ ਜਾਂਦੇ ਆ ਉਹਨਾਂ ਨੂੰ ਬੜਾ ਘਟੀਆ ਤੌਰ ਤੇ ਦਿਖਾਲਣ ਦੀ ਕੋਸ਼ਿਸ਼ ਕੀਤੀ ਆ। ਤੇ ਜਿਵੇਂ ਕਹਿੰਦੇ ਕਿ ਆਹ ਟੂਲ ਹਲੇ ਤਾਂ ਕਟਰ ਦਾ ਗੱਲ ਕੀਤੀ ਹੈ, ਉੱਥੇ ਇਹਨਾਂ ਨੂੰ ਕਰਕੇ ਅੱਜ ਤੱਕ ਇਹ ਸ੍ਰੀ ਸੱਚਖੰਡ ਸਾਹਿਬ ਵਿੱਚ ਕਦੇ ਸੇਵਾ ਕਰਨ ਪਹੁੰਚੇ ਹੀ ਨਹੀਂ। ਗਿਣਤੀ ਦੇ ਹਿਸਾਬ ਨਾਲ 2 ਜਾਂ 4 ਵਾਰੀ ਪਹੁੰਚੇ ਹੋਣਗੇ ਪਹਿਲਾਂ, ਪਰ ਸੇਵਾਵਾਂ ਤੌਰ ਤੇ ਕਦੇ ਇੱਕ ਵਾਰੀ ਵੀ ਕਦੇ ਕੋਈ ਆਇਆ ਹੋਵੇ ਤਾਂ ਇਹ ਦੱਸ ਸਕਦੇ ਆ ਜੀ। ਤੇ ਟੂਲਸ ਇਕੱਲੇ ਜਿਹੜਾ ਕਟਰ ਨਹੀਂ ਹੈ, ਉੱਥੇ ਸਾਧ ਸੰਗਤ ਜੀ ਨਾਈਫ ਵੀ ਆ, ਉੱਥੇ ਹੇਅਰ ਡਰਾਇਰ ਵੀ ਆ, ਉੱਥੇ ਹੋਰ ਬਲੇਡਸ ਵਗੈਰਾ ਵੀ ਆ, ਉੱਥੇ ਤਾਂ ਬਹੁਤ ਤਰ੍ਹਾਂ ਦੇ ਟੂਲ ਆ, ਵੈਕਿਊਮ ਕਲੀਨਰ ਪਏ ਆ। ਉੱਥੇ ਤਾਂ ਗੁਰੂ ਸਾਹਿਬ ਜੀ ਦੀਆਂ ਸੇਵਾਵਾਂ ਵਿੱਚ ਪਤਾ ਨਹੀਂ ਕਿੰਨੇ ਕੁ ਟੂਲਸ ਵਰਤਦੇ ਆ, ਪਰ ਇਹਨਾਂ ਨੂੰ ਨਾ ਸ਼ੁਕਰਿਆਂ ਨੂੰ ਇਹ ਪਤਾ ਨਹੀਂ ਕਿ ਇੰਨੀ ਈਰਖਾ, ਇੰਨੀ ਘਟੀਆਪਣ ਤੇ ਜਾ ਕੇ ਤੁਸੀਂ ਗੁਰੂ ਸਾਹਿਬ ਜੀ ਦੇ ਪਾਵਨ ਸਰੂਪਾਂ ਦੇ ਉੱਪਰੋਂ ਰਜਾਈ ਚੱਕ ਕੇ ਦਿਖਾ ਰਹੇ ਆ। ਉਹ ਸਾਧ ਸੰਗਤ ਜੀ 8 ਸਰੂਪ ਉਹ ਆ ਜਿਹੜੀ ਅਸੀਂ 4 ਦਿਨ ਪਹਿਲਾਂ ਗੁਰੂ ਸਾਹਿਬ ਜੀ ਦੇ ਪਾਵਨ ਸਰੂਪਾਂ ਦੀ ਬਾਈਂਡਿੰਗ ਕਰਕੇ ਗਏ। ਉਹਨਾਂ ਸਰੂਪਾਂ ਨੂੰ ਗਲੂ ਲੱਗਾ ਸੀ ਤੇ ਉਹਨੂੰ ਸੁੱਕਣ ਵਾਸਤੇ ਗਲੂ ਨੂੰ ਕੁਝ ਟਾਈਮ ਚਾਹੀਦਾ ਹੁੰਦਾ, ਤੇ ਅਸੀਂ 15 ਅਪ੍ਰੈਲ ਨੂੰ ਮੁੜ ਕੇ ਸੇਵਾ ਕਰਨ ਗਏ। ਤੇ ਇਹਨਾਂ ਨੇ ਚੌਧਰੀਆਂ ਨੇ, ਇਹਨਾਂ ਨੇ ਅਕਲ ਦੇ ਅੰਨ੍ਹਿਆਂ ਨੇ ਉਸ ਸ੍ਰੀ ਸੱਚਖੰਡ ਸਾਹਿਬ ਨੂੰ ਸੇਵਾਵਾਂ ਜਿਹੜੀਆਂ ਕਰਨ ਸਿੱਖ ਜਾਂਦੇ ਸੀ ਉਹਨਾਂ ਨੂੰ ਰੋਕਣ ਵਾਸਤੇ ਜਿੰਦਾ ਲਾ ਦਿੱਤਾ ਸ੍ਰੀ ਸੱਚਖੰਡ ਸਾਹਿਬ ਨੂੰ। ਉਹ ਵੀ ਆਪ ਜੀ ਨੂੰ ਅਸੀਂ ਫੋਟੋ ਦਿਖਾ ਦੇਣੀ। ਸਿੰਘ ਦਫ਼ਤਰ ਵਿੱਚ ਇਹਨਾਂ ਚੌਧਰੀਆਂ ਨੂੰ ਮਿਹਨਤ ਕਰਨ ਗਏ ਕਿ 8 ਸਤਿਗੁਰ ਸਾਹਿਬ ਦੇ ਪਾਵਨ ਸਰੂਪ ਆ ਜਿਨ੍ਹਾਂ ਨੂੰ ਅਜੇ ਸੇਵਾ ਹੋਣ ਵਾਲੀ ਆ, ਉਹ ਜਲਦ ਵਿੱਚ ਲੱਗਣੇ ਆ ਉਹਨਾਂ ਦੇ ਗਲੂ ਸੁੱਕਣ ਕਰਕੇ, ਪਰ ਉਹਨਾਂ ਨੂੰ ਰਹਿਣ ਦਿੱਤਾ ਗਿਆ। ਪਰ ਇਹਨਾਂ ਨੇ ਜਵਾਬ ਦਿੱਤਾ ਸੀ ਕਿ ਬਿਲਕੁਲ ਸਾਨੂੰ ਕੋਈ ਪਰਵਾਹ ਨਹੀਂ, ਅੱਗੇ ਜਿੰਨਾ ਚਿਰ ਹਫ਼ਤਾ ਰਹਿ ਗਿਆ ਗਾਂ ਵੀ ਰਹਿ ਜੂ, ਕੋਈ ਨਹੀਂ, ਹਜੇ ਅਸੀਂ ਡਿਸੀਜਨ ਨਹੀਂ ਲਿਆ। ਸੋ ਜਿੰਦੇ ਬਦਲ ਦਿੱਤੇ ਗਏ, ਸੇਵਾਦਾਰਾਂ ਨੂੰ ਅੰਦਰ ਜਾਣ ਤੋਂ ਰੋਕ ਦਿੱਤਾ ਗਿਆ, ਤਾਂ ਹੀ ਉਹਨਾਂ ਪਾਵਨ ਸਰੂਪਾਂ ਨੂੰ ਸੁੱਖ ਆਸਣ ਹੋਏ ਨਹੀਂ। ਮਹਾਰਾਜ ਜੀ ਦੇ ਕਰਕੇ ਗਲੂ ਗਿੱਲਾ ਹੁੰਦਾ ਆ, ਪਰ ਪਤਾ ਤਾਂ ਹੋਵੇ ਜੇ ਆਏ ਹੋਣ। ਦੂਜੀ ਚੀਜ਼ ਸਾਧ ਸੰਗਤ ਜੀ, ਜਿਹੜੇ ਲਫ਼ਜ਼ ਵਰਤਣੇ ਜੀ, ਆ ਦੇਖੋ ਸਾਧ ਸੰਗਤ ਜੀ, ਵੱਡੇ ਸਤਿਕਾਰ ਵਾਲੇ ਸਤਿਕਾਰ ਕਰਕੇ ਗੁਰੂ ਸਾਹਿਬ ਜੀ ਨੇ ਵਡਿਆਈ ਦਿੱਤੀ ਆ। ਮੂਰਖਾਂ ਲੋਕਾਂ ਨੂੰ ਉਹ ਗੱਲ ਗੁਰੂ ਸਾਹਿਬ ਜੀ ਦੀ ਅੱਗੇ ਸੰਗਤ ਦੇ ਕਿਵੇਂ ਲਿਆਉਣੀ ਆ, ਇਹ ਤੁਹਾਡੇ ਸਾਹਮਣੇ ਆ ਗਿਆ ਕਿ ਕਿਵੇਂ ਗੁਰੂ ਸਾਹਿਬ ਜੀ ਦੀ ਹੇਠੀ ਕਰਨ ਵਾਸਤੇ, ਸਤਿਗੁਰਾਂ ਦੇ ਚੱਲ ਰਹੇ ਸਤਿਕਾਰ ਦੀਆਂ ਸੇਵਾਵਾਂ ਨੂੰ ਰੋਕਣ ਵਾਸਤੇ ਕਿੱਦਾਂ ਯਤਨ ਕਰਦੇ ਆ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਆ ਕਿ ਜੇ ਮਹਾਰਾਜ ਜੀ ਨੂੰ ਭਾਉਂਦਾ ਆ ਤਾਂ ਅੰਨੇ ਨੂੰ ਦਿਸ ਸਕਦਾ, ਬੋਲੇ ਨੂੰ ਸੁਣ ਸਕਦਾ, ਹੈ ਨਾ ਜੀ। ਪਰ ਅਕਲ ਦੇ ਅੰਨੇ ਜਿਹੜੇ ਹੰਕਾਰੀ ਆ, ਜਿਹੜੇ ਪੈਸੇ ਦੇ ਲਾਲਚੀ ਆ, ਜਿਹੜੇ ਗੁਰੂ ਘਰ ਦੀਆਂ ਗੋਲਕਾਂ ਖਾਣ ਵਾਲੇ ਆ, ਅਕਿਰਤ ਘਣ ਲੋਕ ਆ, ਉਹਨਾਂ ਨੂੰ ਨਹੀਂ ਕੁਛ ਵੀ ਦਿਸਦਾ। ਉਹ ਫਿਰ ਗੁਰੂ ਸਾਹਿਬ ਜੀ ਓਹਲਾ ਕਰ ਲੈਂਦੇ ਆ ਉਹਨਾਂ ਤੋਂ। ਜਿਹੜੇ ਆ ਸੇਵਾਦਾਰ ਤੋਂ ਤੁਸੀਂ ਦੇਖ ਰਹੇ ਆ ਵੀਡੀਓ 'ਚ, ਹੋਰ ਵੀ ਸੇਵਾਦਾਰ ਹਨ। ਲੋਕਡਾਊਨ ਦੇ ਵਿੱਚ ਜਦੋਂ ਇਹ ਲੋਕ ਆਪਣੀਆਂ ਰਜਾਈਆਂ 'ਚੋਂ ਵੀ ਨਹੀਂ ਨਿਕਲਦੇ ਸੀ, ਆਪਦੇ ਘਰਾਂ 'ਚੋਂ ਵੀ ਨਹੀਂ ਨਿਕਲਦੇ ਸੀ, ਸਾਧ ਸੰਗਤ ਜੀ 1.5 ਸਾਲ ਉੱਥੋਂ ਦੀ ਸੰਗਤ, ਗੁਰਦੁਆਰਾ ਸਾਹਿਬ ਦੀ ਸੰਗਤ, ਗ੍ਰੰਥੀ ਸਿੰਘ ਇਸ ਗੱਲ ਦੇ ਤੁਹਾਨੂੰ ਜਵਾਬ ਦੇਣਗੇ, ਦੱਸਣਗੇ ਕਿ ਇੱਕ ਦਿਨ ਵੀ ਬਿਨਾਂ ਨਾਗਾ ਉੱਥੇ ਸਤਿਗੁਰ ਸਾਹਿਬ ਜੀ ਦੀਆਂ ਸੇਵਾਵਾਂ ਚੱਲੀਆਂ।
ਪਰ ਪੈਸੇ ਨੂੰ ਲੁੱਟਣ ਲਈ ਸੰਗਤ ਦੀ ਮਾਇਆ ਜੋ ਗੁਰੂ ਸਾਹਿਬ ਜੀ ਨੂੰ ਸੰਗਤ ਨੇ ਭੇਟਾ ਕੀਤੀ ਸੀ ਸੇਵਾਵਾਂ ਵਾਸਤੇ, ਉਹਨੂੰ ਖੋਹਣ ਵਾਸਤੇ ਯਤਨ ਕੀਤਾ, ਉਹ ਹੱਥ ਨਹੀਂ ਪਿਆ ਮਾਇਆ ਨੂੰ। ਫਿਰ ਯਤਨ ਕੀਤਾ ਕਿ ਸਿੰਘਾਂ ਦੀ ਸੇਵਾਦਾਰਾਂ ਦੀ ਸੇਵਾ ਹੀ ਰੋਕ ਦਿੱਤੀ ਜਾਵੇ, ਉਹ ਵੀ ਯਤਨ ਕੀਤਾ। ਪਰ ਜਿੱਥੇ ਸਤਿਗੁਰ ਸਾਹਿਬ ਨੇ ਜਿਹਨੂੰ ਵਡਿਆਈ ਦੇਣੀ ਆ ਉਹਨੂੰ ਮਿਲਣੀ ਆ ਕਿ ਨਾ ਸ਼ੁਕਰੇ ਲੋਕਾਂ ਨੂੰ। ਹਾਂ, ਜਿੰਦਾ ਜ਼ਰੂਰ ਲਾ ਦਿੱਤਾ ਗਿਆ। 9ਵੇਂ ਪਾਤਸ਼ਾਹ ਦੇ ਸਿੱਖ ਹਾਂ ਅਸੀਂ, ਜਿਸ ਗੁਰੂ ਨੂੰ ਮਸੰਦਾ ਨੇ ਰੋਕ ਦਿੱਤਾ ਸੀ, ਉਸ ਹੀ ਗੁਰੂ ਦੇ ਸਿੱਖ ਹਾਂ। ਉਹ ਜਿਸ ਗੁਰੂ ਨੂੰ ਦਰਬਾਰ ਸਾਹਿਬ ਨਹੀਂ ਵੜਨ ਦਿੱਤਾ, ਜੇ ਸਾਨੂੰ ਸੱਚਖੰਡ ਸਾਹਿਬ ਦੀ ਸੇਵਾ ਤੋਂ ਰੋਕ ਦਿੱਤਾ, ਤੇ ਅਕਿਰਤਕਣ ਲੋਕਾਂ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕਰਦੇ ਆ, ਜਿਹੜੇ ਲੋਕਾਂ ਨੇ ਇਹਨਾਂ ਗੁਰਸਿੱਖਾਂ ਤੋਂ ਟੁੱਕੜ ਖਾਧੇ ਆ, ਜਿਹੜੇ ਲੋਕ ਇਹਨਾਂ ਤੋਂ ਹੀ ਲੈ ਕੇ ਸਾਰਾ ਕੁਝ ਖਾਂਦੇ ਰਹੇ, ਉਹਨਾਂ ਨੂੰ ਮੋਹਰੇ ਕਰਨ ਵਾਸਤੇ ਸ਼ੈਤਾਨੀ ਕਰਨ ਦੇ ਕਈ ਨਾਲ ਵੀ ਖੜ ਜਾਂਦੇ ਆ। ਇੰਨੇ ਮੀਸ ਨੇ ਲੋਕ ਜਿਨ੍ਹਾਂ ਨੂੰ ਪਤਾ ਸੀ ਕੱਲੀ ਕੱਲੀ ਸੇਵਾ ਕਿਵੇਂ ਚੱਲ ਰਹੀ ਆ। ਉਹ ਗੁਰੂ ਘਰਾਂ ਵਿੱਚ ਉਹ ਸਤਿਗੁਰਾਂ ਦੇ ਸਰੂਪ ਤਿਆਰ ਹੋ ਕੇ ਵੀ ਗਏ, ਪਰ ਉਹ ਮੀਸ ਨੇ ਲੋਕ ਦੇਖ ਰਹੇ ਆ, ਖੂਨੀ ਕਾਤਲ ਲੋਕ ਵੀ ਵਿੱਚ ਆ। ਉਹਨਾਂ ਨੂੰ ਅਸੀਂ ਬੇਨਤੀ ਇਹ ਕਰਨੀ ਚਾਹੁੰਦੇ ਆ ਕਿ ਸੇਵਾਵਾਂ ਜਿਹੜੀਆਂ ਗੁਰੂ ਸਾਹਿਬ ਜੀ ਦੀਆਂ ਚੱਲ ਰਹੀਆਂ, ਉਹਨਾਂ 8 ਸਰੂਪਾਂ ਨੂੰ ਤਾਂ ਸੌਖਾਸਨ ਨਹੀਂ ਕੀਤਾ ਗਿਆ ਸੀ ਕਿਉਂਕਿ ਜਿਹੜੇ ਉਹਨਾਂ ਸਰੂਪਾਂ ਦੀ ਸੇਵਾ ਚੱਲਦੀ ਸੀ। ਅੱਗੇ ਕਿਹਾ ਗਿਆ ਜੀ ਇਹ 2 ਜਾਣਿਆਂ ਦੀ ਕੰਪਨੀ ਆ, ਪ੍ਰਾਈਵੇਟ ਕੰਪਨੀ। ਮੂਰਖੋ, ਪ੍ਰਾਈਵੇਟ ਕੰਪਨੀ ਉਹ ਹੁੰਦੀ ਜਦੋਂ ਗੋਲਕਾਂ 'ਚੋਂ ਚੋਰੀ ਵੋਟਾਂ ਲੜਨੀਆਂ ਹੁੰਦੀਆਂ। ਮੂਰਖੋ, ਉਹ ਪ੍ਰਾਈਵੇਟ ਕੰਪਨੀ ਹੁੰਦੀ ਜਦੋਂ ਗੋਲਕਾਂ 'ਚੋਂ ਚੋਰੀ ਕਰਕੇ ਆਪ ਦੀਆਂ ਜਥੇਬੰਦੀਆਂ ਲਈ ਪੈਸੇ ਕੱਢਣੇ ਹੁੰਦੇ ਆ। ਆਪ ਦੇ ਆ ਜਿਹੜੇ ਕੈਮਰੇ ਚੱਕੀ ਫਿਰਦੇ ਇਹਨਾਂ ਦੇ ਪੈਸੇ ਦੇਣੇ ਹੁੰਦੇ ਇਹਨਾਂ ਨੂੰ। ਉਦੋਂ ਆਪ ਮੰਨੇ ਵੀ ਆ, ਸਾਡੇ ਕੋਲ ਉਹ ਰਿਕਾਰਡਿੰਗ ਹੈ, ਦਿਖਾਵਾਂਗੇ ਵੀ ਗੋਲਕ 'ਚੋਂ ਕਿਵੇਂ ਪੈਸੇ ਚੋਰੀ ਕਰਦੇ ਰਹੇ, ਤੇ ਮੰਨੇ ਵੀ ਆ ਉਸ ਚੀਜ਼ ਨੂੰ। ਸੋ ਸਾਧ ਸੰਗਤ ਜੀ, 2 ਜਾਣਿਆਂ ਦੀ ਕੰਪਨੀ ਨਹੀਂ, ਇਹਨਾਂ 2 ਜਾਣਿਆਂ ਦੇ ਉੱਤੇ ਜਿਨ੍ਹਾਂ ਦੀ ਤੁਸੀਂ ਪ੍ਰਾਈਵੇਟ ਕੰਪਨੀ ਕਹਿੰਦੇ ਆ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਲਈ ਇੱਥੋਂ ਦੀ ਪੁਲਿਸ ਨੇ ਕੇਸ ਪਾਇਆ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਤੁਹਾਨੂੰ ਕਰਨ ਨਹੀਂ ਦੇਣਾ ਕਰਕੇ ਇਹਨਾਂ ਟੁਕੜਬੋਚ ਲੋਕਾਂ ਨੇ ਰਿਪੋਰਟਾਂ ਕੀਤੀਆਂ ਆ। ਇਹਨਾਂ ਨੇ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਚੋਰੀ ਕਰਕੇ ਜਿੱਥੇ ਗੁਰੂ ਸਾਹਿਬ ਜੀ ਦੀ ਮਰਜ਼ਾਦਾ ਨਹੀਂ ਸੀ ਲਾਗੂ, ਉੱਥੋਂ ਗੁਰੂ ਸਾਹਿਬ ਜੀ ਦੇ ਸਰੂਪ ਲੈ ਗਿਆ ਕਰਕੇ 40 ਸਾਲ ਤੋਂ ਇੱਕ ਟੇਬਲ ਤੇ ਮਹਾਰਾਜ ਜੀ ਦੇ ਸਰੂਪ ਉੱਥੇ ਉਹਨਾਂ ਨੇ ਰੱਖੇ ਸੀ, ਕੁਰਸੀ ਢਾਹ ਕੇ ਮਹਾਰਾਜ ਜੀ ਤਾਬਿਆ ਬੈਠਦੇ ਸੀ। ਉੱਥੋਂ ਗੁਰੂ ਸਾਹਿਬ ਜੀ ਦੇ ਸਰੂਪ ਲੈ ਕੇ ਆਂਦੇ, ਉਸ ਨੂੰ ਵਜ੍ਹਾ ਬਣਾਈ ਕਿ ਉੱਥੋਂ ਸਰੂਪ ਕਿਉਂ ਲੈ ਕੇ ਆਂਦੇ, ਹੁਣ ਤੁਹਾਨੂੰ ਅਸੀਂ ਦੱਸਾਂਗੇ। ਇਹ ਲੋਕ ਜਿਨ੍ਹਾਂ ਨੇ ਕਿਹਾ ਕਿ 5 ਸਾਲ ਹੋਰ ਬੇਅਦਬੀ ਹੋ ਜਾਂਦੀ, ਤੁਸੀਂ ਇਦਾਂ ਨਹੀਂ ਸੀ ਕਰਨਾ, ਉਹ ਲੋਕ ਮੀਸਣੇ ਬਣ ਕੇ ਨਾਲ ਖੜਨ, ਜਿਨ੍ਹਾਂ ਨੇ ਆਪ ਇਸ ਹੀ ਸ੍ਰੀ ਸੱਚਖੰਡ ਸਾਹਿਬ ਵਿੱਚ ਸਰੂਪ ਲੈ ਕੇ ਆਂਦੇ। ਮਹਾਰਾਜ ਦੇ ਪਾਵਨ ਸਰੂਪ ਦੇ ਉੱਪਰ ਸਾਰਾ ਕੁਝ, ਆਪ ਦੀਆਂ ਡੈਰੀਆਂ, ਹੋਟਲ ਦਾ ਸਾਰਾ ਕੁਝ ਲਿਖਿਆ ਆ, ਇਹਨਾਂ ਨੂੰ ਦੱਸਿਆ ਵੀ, ਫੇਰ ਵੀ ਮੀਸਣੇ ਬਣ ਕੇ ਨਾਲ ਖੜਦੇ ਆ। ਸ਼ਰਮ ਨਹੀਂ ਆਈ? ਗੁਰੂ ਸਾਹਿਬ ਜੀ ਨੇ ਤੁਹਾਡੀ ਮੱਤ ਮਾਰ ਦਿੱਤੀ, ਤੁਹਾਨੂੰ ਪਤਾ ਨਹੀਂ ਲੱਗਾ? ਸੋ ਸਾਧ ਸੰਗਤ ਜੀ, ਜਿਹੜੇ ਜਿੰਨੇ ਵੀ ਟੂਲ ਅੰਦਰ ਵਰਤਦੇ ਆ ਉਹ ਅੰਦਰ ਹੀ ਪਏ ਆ। ਅੱਗੇ ਕਿਹਾ ਗਿਆ ਜੀ ਗੁਟਕਾ ਸਾਹਿਬ ਫਲੋਰ ਤੇ ਪਏ ਸੀ, ਥੱਲੇ ਪਏ, ਉਹ ਮੀਸਣਿਓ ਦਿਸਿਆ ਨਹੀਂ। ਦੇਖੋ ਤਾਂ ਵੀਡੀਓ ਦੇ ਵਿੱਚ ਜਿਹੜੀ ਵੀਡੀਓ ਨੂੰ ਦਿਖਾਲਿਆ ਗਿਆ, ਉਹ ਵੀਡੀਓ ਦੇ ਕੱਪੜਾ ਵਿਛਾ ਕੇ ਉਹਦੇ ਉੱਪਰ ਡੱਬੇ ਰੱਖਿਆ, ਨੰਗੇ ਪੈਰੀ ਸਿੰਘ ਸੇਵਾਦਾਰ ਉੱਥੇ ਜਾਂਦੇ ਆ, ਤੇ ਜਿਹੜੇ ਮੀਸਣੇ ਕੁਝ ਕੋਲ ਖੜੇ ਉਹਨਾਂ ਨੂੰ ਲਿਖ ਕੇ ਚਿੱਠੀ ਦਿੱਤੀ ਨਹੀਂ ਕਿ ਸਾਨੂੰ ਗੁਟਕਾ ਸਾਹਿਬ ਰੱਖਣ ਵਾਸਤੇ ਥਾਂ ਦਿੱਤਾ ਜਾਵੇ, ਮਹਾਰਾਜ ਦੀ ਬਾਣੀ ਆ, ਇਹਨਾਂ ਦਾ ਸਤਿਕਾਰ ਰਵੇ। ਉਹਨਾਂ ਹੀ ਗੁਰਦੁਆਰਿਆਂ ਵਿੱਚੋਂ ਸੂਟ ਕੇਸਾਂ ਵਿੱਚ ਗੁਟਕਾ ਸਾਹਿਬ ਪੋਥੀਆਂ ਪਾ ਕੇ ਨਹੀਂ ਦਿੱਤੀਆਂ। ਤੁਸੀਂ ਆਪ ਅੱਖਾਂ ਨੀਵੀਆਂ ਕਰਕੇ ਖੜੇ ਆ। ਜੇ ਹੈ ਕਿਸੇ 'ਚ ਮਾੜੀ ਮੋਟੀ ਗੈਰਤ ਸ਼ਰਮ ਗੁਰੂ ਸਾਹਿਬ ਜੀ ਦਾ ਸਤਿਕਾਰ ਕਰਨ ਦਾ, ਜਿੱਦਣ ਸਰੂਪਾਂ ਦੀ ਜਾ ਕੇ ਮਹਾਰਾਜ ਦੇ ਪਾਵਨ ਸਰੂਪ ਲੈ ਕੇ ਆਉਣੇ ਸੀ, ਉਦਣ ਸਾਰਿਆਂ ਨੂੰ ਮੈਸੇਜ ਗਏ। ਕੌਣ ਤੁਰਿਆ ਸੀ? ਕੋਈ ਤੁਰਿਆ ਨਹੀਂ। ਤੁਸੀਂ ਘਟੀਆ ਤੋਂ ਘਟੀਆ ਹਾਲ ਆਪਣਾ ਜੋ ਕਰਕੇ ਇਸ ਵੀਡੀਓ ਦੇ ਵਿੱਚ ਦਿਖਾ ਲਿਆ। ਸੋ ਅੱਗੇ ਜਿਹੜੇ ਹੁਣੇ 4 ਸਾਲਾਂ ਬਾਅਦ ਚੇਤਾ ਆਇਆ, ਪੈਸੇ ਨਹੀਂ ਹੱਥ ਲੱਗੇ, ਸੰਗਤ ਦੀ ਮਾਇਆ ਖੋਹ ਨਹੀਂ ਹੋਈ ਤੁਹਾਡੇ ਕੋਲੋਂ, ਹੁਣ ਆ ਗਏ ਕਿ ਸਤਿਗੁਰਾਂ ਦੀ ਸੇਵਾ ਬੰਦ ਕਰ ਦੇਣੀ ਆ। ਇੱਕ ਪਾਵਨ ਸਰੂਪ ਦਾ ਡੇਟਾ ਪੇਪਰ ਵਰਕ ਦੇ ਵਿੱਚ ਆ, ਕਿੱਥੋਂ ਗੁਰੂ ਸਾਹਿਬ ਜੀ ਆਏ, ਕਿੱਥੇ ਗੁਰੂ ਸਾਹਿਬ ਜੀ ਨੇ ਜਾਣਾ, ਕਦੋਂ ਆਏ, ਕਿਹੜੇ ਗੁਰਦੁਆਰਾ ਸਾਹਿਬ ਤੋਂ ਆਏ, ਕਿਹੜੇ ਘਰੋਂ ਆਏ, ਅਗਲੇ ਤੋਂ ਸਤਿਕਾਰ ਕਮੇਟੀ ਦੇ ਲੈਟਰ ਹੈਡ ਤੇ ਲਿਖ ਕੇ ਲਿਆਉਣੇ ਆ। ਇੰਨਾ ਨੀਵਾਂ ਚੱਲ ਗਏ। ਗੁਰੂ ਸਾਹਿਬ ਦੀਆਂ ਸੇਵਾਵਾਂ, ਸਤਿਗੁਰਾਂ ਦੇ ਪਾਵਨ ਸਰੂਪਾਂ ਤੇ ਕਬਜ਼ਾ ਆਪ ਦਾ ਚੌਧਰੀਆਂ ਨੇ ਦਿਖਾਉਣਾ ਕਿ ਜਿਹੜੇ ਸਿੰਘ ਦਿਨ ਰਾਤ ਇੱਕ ਕਰਕੇ ਸਤਿਗੁਰਾਂ ਦੀ ਸੇਵਾ ਕਰਨ ਵਾਸਤੇ ਜੁਟੇ ਰਹੇ, ਉਹਨਾਂ ਨੂੰ ਨੀਵਾਂ ਦਿਖਾਉਣਾ। ਤੇ ਵਰਤਿਆ ਕੀ ਕਿ ਚੰਦੋਆ ਸਾਹਿਬ ਤੇ ਜੀ ਘੱਟਾ ਚੜਿਆ। 5 ਸਾਲ ਦੇ ਵਿੱਚ 4 ਵਾਰੀ ਸੇਵਾਵਾਂ ਹੋਈਆਂ। ਲੋਕਡਾਊਨ ਦੇ ਵਿੱਚ ਵੀ ਗੁਰਸਿੱਖ ਪਿਆਰੇ ਸੰਤ ਮਹਾਂਪੁਰਖਾਂ ਨੇ ਆਪ ਸਤਿਗੁਰਾਂ ਦੇ ਸਰੂਪ ਬਿੱਡਾਂ ਤੇ ਜਿੱਦਣ ਵਸਤਰ ਚੇਂਜ ਹੋਏ, ਗੁਰੂ ਸਾਹਿਬ ਜੀ ਦੇ ਸਰੂਪਾਂ ਦੇ ਵਸਤਰ ਚੇਂਜ ਹੋਏ 4-5 ਵਾਰ। ਅਸੀਂ ਕਿੰਨੀ ਵਾਰੀ ਵੀਡੀਓ 'ਚ ਕਿਹਾ ਕਿ ਇੱਕ ਸਰੂਪ ਨੂੰ ਮਹਾਰਾਜ ਜੀ ਦੇ ਨੂੰ 6-6 ਵਾਰੀ ਪ੍ਰਕਾਸ਼ ਕਰਦੇ ਆ।
ਤੇ ਸਤਿਗੁਰਾਂ ਦੇ ਵਸਤਰ ਚੇਂਜ ਕਰਦੇ ਆ ਉਦੋਂ। ਤੇ ਜਿਹੜੀਆਂ ਬੀਬੀਆਂ ਨੇ ਸੇਵਾਵਾਂ ਕੀਤੀਆਂ ਉਹਨਾਂ ਨੂੰ ਪਤਾ ਆ, ਉਹਨਾਂ ਨੂੰ ਪੁੱਛ ਹੀ ਲੈਂਦੇ। ਪਰ ਤੁਹਾਨੂੰ ਪਤਾ ਕਿੱਦਾਂ ਹੋਵੇ? ਤੁਹਾਨੂੰ ਪਤਾ ਲੱਗਣਾ ਹੀ ਨਹੀਂ ਕਰਕੇ ਪੌੜੀਆਂ ਚੜ੍ਹੀਆਂ ਹੀ ਨਹੀਂ, ਕਦੇ ਸੱਚਖੰਡ ਸਾਹਿਬ 'ਚ ਪਹੁੰਚੇ ਹੀ ਨਹੀਂ। ਤੁਹਾਨੂੰ ਹੋਰ ਵੀਡੀਓ ਵੀ ਦਿਖਾਵਾਂਗੇ ਜਿੱਥੋਂ ਗੁਰੂ ਘਰ ਦੇ ਇਲੈਕਟਡ ਮੈਂਬਰ ਕਹਿਣ ਡੇ ਕਿ ਇਹ ਸ੍ਰੀ ਸੱਚਖੰਡ ਸਾਹਿਬ ਸਤਕਾਰ ਕਮੇਟੀ ਯੂਕੇ ਨੇ ਬਣਾਇਆ, ਉਹ ਵੀ ਦਵਾਂਗੇ, ਸਾਰੇ ਸਬੂਤ ਦਵਾਂਗੇ। ਪਰ ਜਿੱਦਾਂ ਦੀ ਘਟੀਆ ਹਰਕਤ ਕੀਤੀ ਆ ਉਹ ਬਹੁਤ ਮਾੜੀ ਆ। ਸਾਧ ਸੰਗਤ ਜੀ, ਚੰਦੋਆ ਸਾਹਿਬ ਤੇ ਮਿੱਟੀ ਘੱਟਾ ਤਾਂ ਚੜ੍ਹਨਾ ਕਰਕੇ ਅਸੀਂ ਇਹੀ ਤਾਂ ਕਹਿਣ ਡੇ ਕਿ ਅੰਦਰ ਥਾਂ ਬਹੁਤ ਘੱਟ ਆ। ਅੰਦਰ ਮਹਾਰਾਜ ਸਾਹਿਬ ਜੀ ਦੀ ਸੈਂਡ ਪੇਪਰ ਨਾਲ ਰਗੜਾਈ ਵੀ ਹੁੰਦੀ ਆ। ਗੁਰੂ ਸਾਹਿਬ ਜੀ ਦੇ ਅੰਗਾਂ ਨੂੰ ਥੋੜਾ ਥੋੜਾ ਕਰਕੇ ਟ੍ਰਿਮ ਵੀ ਕੀਤਾ ਜਾਂਦਾ ਕਰਕੇ ਸਤਿਗੁਰਾਂ ਦੇ ਪਾਵਨ ਸਰੂਪ ਕਿੰਨੇ 100 ਸਾਲਾਂ ਤੱਕ ਅਸੀਂ ਰੱਖਣਾ ਚਾਹੁੰਦੇ ਆ। ਅਰਦਾਸ ਕੀਤੀ ਆ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ, ਪਿਤਾ ਸਤਿਗੁਰ ਸਾਹਿਬ ਜੀ ਆਖਰੀ ਸਵਾਸਾਂ ਤੱਕ ਸੇਵਾਵਾਂ ਲਿਓ, ਆਪ ਜੀ ਦੇ ਸਰੂਪ ਅਗਨ ਭੇਟ ਨਾ ਹੋਣ। ਪਰ ਤੁਹਾਨੂੰ ਕੀ ਲੱਗੇ? ਤੁਹਾਡੇ ਲਈ ਤਾਂ ਸਰੂਪ ਅਗਨ ਭੇਟ ਕਰ ਦਿਓ। ਗ੍ਰੰਥੀ ਸਿੰਘਾਂ ਦਾ ਕਹਿੰਦੇ ਸਤਕਾਰ ਕਮੇਟੀ ਵਾਲੇ ਦਬਕੇ ਮਾਰਦੇ ਆ, ਉਹ ਚੋਰੀ ਦੇ ਇਲਜ਼ਾਮ ਲਾ ਕੇ ਤਾਂ ਤੁਸੀਂ ਕੱਢੇ ਗ੍ਰੰਥੀ ਸਿੰਘ। ਸ਼ਰਮ ਨਹੀਂ ਆਈ? ਤੁਸੀਂ ਆਪ ਦੇਖੋ ਗ੍ਰੰਥੀਆਂ ਦਾ ਸਤਿਕਾਰ ਕੌਣ ਕਰਦਾ ਤੇ ਗ੍ਰੰਥੀ ਸਿੰਘ ਦੱਸ ਦੇਣਗੇ। ਗੁਰੂ ਘਰਾਂ ਵਿੱਚੋਂ ਕੱਲੇ ਕੱਲੇ ਸਤਿਗੁਰ ਸਾਹਿਬ ਜੀ ਦੇ ਪਾਵਨ ਸਰੂਪਾਂ ਦੇ ਸਾਈਨ ਹੋ ਕੇ ਲੈਟਰ ਹੈਡ ਤੇ ਆਉਂਦੇ ਆ। ਸਾਧ ਸੰਗਤ ਜੀ, ਇਹ ਜਿਹੜੀ ਸ੍ਰੀ ਸੱਚਖੰਡ ਸਾਹਿਬ ਦੀ ਸੇਵਾ ਕਰਦਿਆਂ ਪਤਾ ਨਹੀਂ 5 ਸਾਲ ਜਦੋਂ ਦੇ ਲੱਗੇ ਆ ਸੇਵਾਦਾਰ, ਇੱਕ ਦਿਨ ਵੀ ਟੱਕੇ ਨਹੀਂ ਬੈਠੇ ਆਪਣੇ। ਜਦੋਂ ਤੁਸੀਂ ਰਿਸ਼ਤੇਦਾਰੀਆਂ ਵਿੱਚ ਆਪਦੇ ਫਰਜ਼ ਨਿਭਾਏ ਹੋਣੇ ਆ ਉਦੋਂ ਇਹ ਸੇਵਾਦਾਰ ਸਤਿਗੁਰਾਂ ਦੀ ਸੇਵਾ ਕਰਦੇ ਸੀ। ਗੁਰੂ ਸਾਹਿਬ ਜੀ ਆਪ ਤਰੁੱਠ ਕਰਕੇ ਸੇਵਾ ਲੈਂਦੇ। ਪਰ ਮਾਇਆ ਦੇ ਭੁੱਖੇ ਲੋਕਾਂ ਦੀ ਭੁੱਖ ਮੁਟੀ ਨਹੀਂ, ਮਾਇਆ ਆਈ ਨਹੀਂ ਹੱਥ। ਹੁਣ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਸੇਵਾਵਾਂ ਦਿਖਾਉਣ ਲੱਗ ਪਏ। ਜੇ 4 ਸਾਲਾਂ 'ਚ ਸੱਚਖੰਡ ਸਾਹਿਬ 'ਚ ਚੜ੍ਹੇ ਨਹੀਂ, ਸੇਵਾ ਦਾ ਪਤਾ ਨਹੀਂ ਕੀਤਾ, ਫਿਰ ਸ਼ਰਮ ਨਾਲ ਡੁੱਬ ਕੇ ਨਹੀਂ ਮਰ ਜਾਣਾ ਚਾਹੀਦਾ। ਜੇ ਬੇਅਦਬੀ ਅਸੀਂ ਸਤਕਾਰ ਕਮੇਟੀ ਬੇਅਦਬੀ ਕਰਦੀ ਸੀ ਤਾਂ ਤੁਸੀਂ ਉਦੋਂ ਰੋਕਦੇ ਵੀ ਤੁਸੀਂ ਬੇਅਦਬੀ ਕਰਦੇ ਆ। ਫਿਰ ਜੇ ਹੁਣ ਪਤਾ ਲੱਗਾ ਤੇ ਇਹਦਾ ਮਤਲਬ 4 ਸਾਲ ਸੁੱਤੇ ਰਹੇ ਜੀ, ਹੈਂ ਜੀ, ਪਤਾ ਨਹੀਂ ਲੱਗਾ। ਫਿਰ ਕਹਿੰਦੇ ਜੀ ਅੰਗ ਮਹਾਰਾਜ ਦੇ ਕੱਟ ਕੇ ਕੂੜੇ 'ਚ ਪਾਤੇ, ਲਫ਼ਜ਼ ਵਰਤੇ ਸੀ ਕੂੜਾ। ਉਹ ਗੁਰੂ ਸਾਹਿਬ ਜੀ ਦਾ ਇੱਕ ਛੋਟਾ ਛੋਟਾ ਵੀ ਕਤਰਾ ਵੀ ਕਿਤੋਂ ਡਿੱਗਦਾ ਆ ਤੇ ਸਿੰਘ ਹੂਵਰ ਨਾਲ ਚੱਕ ਕੇ ਉਹ ਜਿਹੜੇ ਮਿੱਟੀ ਘੱਟਾ ਵੀ ਗੁਰੂ ਸਾਹਿਬ ਜੀ ਦੇ ਵਿੱਚੋਂ ਪਾਵਨ ਸਰੂਪਾਂ 'ਚੋਂ ਮੱਖੀ ਮੱਛਰ ਵੀ ਨਿਕਲਦੇ, ਉਹ ਅਸੀਂ ਤਾਂ ਉਹ ਵੀ ਨਹੀਂ ਸੱਟਦੇ ਕੂੜੇ ਵਿੱਚ, ਉਹਨਾਂ ਨੂੰ ਵੀ ਸਾਂਭ ਕੇ ਰੱਖਦੇ ਆ ਅਗਨ ਭੇਟ ਵਾਸਤੇ। ਪਰ ਅਜੇ ਅਗਨ ਭੇਟ ਕੀਤੇ ਨਹੀਂ, ਕੋਈ ਵੀ ਅਗਨ ਭੇਟ ਹੋਈ ਨਹੀਂ, ਕੋਈ ਮਹਾਰਾਜ ਜੀ ਦੇ ਅੰਗ ਰੱਖੇ ਆ। ਉੱਥੇ ਗੁਟਕਾ ਸਾਹਿਬ ਜੀ ਸੱਚਖੰਡ ਸਾਹਿਬ 'ਚ ਗੁਰਬਾਣੀ ਵੀ ਨਹੀਂ ਹੋਣੀ ਚਾਹੀਦੀ, ਟੂਲ ਵੀ ਨਹੀਂ ਹੋਣੇ ਚਾਹੀਦੇ, ਸਤਿਗੁਰਾਂ ਦੇ ਸਰੂਪ ਵੀ ਨਹੀਂ ਹੋਣੇ ਚਾਹੀਦੇ। ਫਿਰ ਕੀ ਰੱਖਣਾ? ਤੁਸੀਂ ਤਾਂ ਲਿਖ ਕੇ ਦਿੱਤਾ ਕਿ ਸਾਡਾ 600 ਪਾਉਂਡ ਹਫ਼ਤੇ ਦਾ ਖਰਾਬ ਹੋਣ ਡਿਆ ਆ। ਸ਼ਰਮ ਨਹੀਂ ਆਉਂਦੀ? ਦੇਖਦੇ ਨਹੀਂ? ਸਾਧ ਸੰਗਤ ਜੀ, ਸੇਵਾਵਾਂ ਕਰਦਿਆਂ ਨੂੰ ਔਕੜਾਂ ਆਉਣੀਆਂ ਸਾਨੂੰ ਵੀ ਪਤਾ, ਤੇ ਗੁਰੂ ਸਾਡਾ ਇੰਨਾ ਵੱਡਾ ਆ, ਉਹ ਇਸ ਸ੍ਰਿਸ਼ਟੀ ਦਾ ਮਾਲਕ ਆ ਦੁਨਿਆਵੀ ਜੀਵ ਉਸ ਲੈਵਲ ਦੀ ਸੇਵਾ ਕਰ ਨਹੀਂ ਸਕਦੇ। ਉਹਦੇ ਲਈ ਅਸੀਂ ਸਮੁੱਚੀ ਸੰਗਤ ਤੋਂ ਮਾਫੀ ਮੰਗਦੇ ਕਿ ਉਸ ਲੈਵਲ ਦੀ ਸੇਵਾ ਹੁੰਦੀ ਨਹੀਂ। ਗੁਰੂ ਸਾਹਿਬ ਨੂੰ ਪ੍ਰਗਟ ਗੁਰਾਂ ਕੀ ਦੇਹ ਮੰਨਦੇ ਕਰ ਮੰਨਣ ਦਾ ਸਾਡਾ ਵੀ ਉਦਾਂ ਦਾ ਮਹਾਰਾਜ ਜੀ ਜੀਵਨ ਬਣਾ ਦੇਣ। ਦੂਜੀ ਚੀਜ਼ ਸਾਧ ਸੰਗਤ ਜੀ, ਇਹ ਇਕੱਲਾ ਸੱਚਖੰਡ ਸਾਹਿਬ ਨਹੀਂ, ਨਾਲ ਨਾਲ ਗੁਰੂ ਸਾਹਿਬ ਜੀ ਦਾ ਇਹ ਹਸਪੀਟਲ ਆ ਜਿੱਥੇ ਸਤਿਗੁਰਾਂ ਦੇ ਪਾਵਨ ਅੰਗਾਂ ਦੀ ਸੇਵਾ ਹੁੰਦੀ ਆ। ਗੁਰੂ ਸਾਹਿਬ ਜੀ ਦੇ ਇੱਕ ਇੱਕ ਅੰਗ ਦੇ ਵਿੱਚ 4-4 6-6 ਚੀਰ ਆਏ ਆ। ਵੀਡੀਓ ਤੁਹਾਨੂੰ ਫੋਟੋਆਂ ਨਾਲ ਆ ਜਾਣੀਆਂ, ਦੇਖ ਲਿਓ ਕਿ ਉਸ ਸਰੂਪਾਂ ਦੇ ਜੇ ਟੇਪਾਂ ਲਾਵਾਂਗੇ, ਜੇ ਸੀਲਰ ਅੰਗਾਂ ਨੂੰ ਸੀਲ ਕਰਨ ਵਾਲਾ ਸੀਲਰ ਲਾਵਾਂਗੇ ਤਾਂ ਉਹਦੇ ਨਾਲ ਵੀ ਅੰਗ ਵੱਡੇ ਹੁੰਦੇ ਆ, ਮੋਟੇ ਹੁੰਦੇ ਆ। ਪਰ ਕਦੇ ਦੇਖਿਆ ਥੋੜੋ ਸੀ ਇਦਾਂ ਝੂਠ ਬੋਲ ਦੇਣਾ, ਨਾਲ ਇੰਨੇ ਘਟੀਆ ਲਫ਼ਜ਼ ਬੋਲਣੇ। ਮਹਾਰਾਜ ਜੀ ਦੇ ਪਾਵਨ ਅੰਗਾਂ ਨਾਲੋਂ ਲਈਆਂ ਕਿਸੇ ਵੀ ਚੀਜ਼ ਨੂੰ ਉਹਨੂੰ ਕੂੜਾ ਕਰਕਟ ਕਹਿਣਾ, ਸ਼ਰਮ ਆਉਂਦੀ ਨਹੀਂ? ਕੋਈ ਲਿਹਾਜ਼ ਰੱਖਿਆ ਨਹੀਂ। ਸੋ ਸਾਧ ਸੰਗਤ ਜੀ, ਆ ਸਾਰੇ ਮਹਾਰਾਜ ਜੀ ਦੇ ਜਿਹੜੇ ਅਸੈਸਮੈਂਟ ਫੋਰਮ ਆ, ਮਹਾਰਾਜ ਜੀ ਦੇ ਸਾਈਨ ਕੀਤੇ ਜਿੰਨਾ ਡੇਟਾ ਆ, ਕੱਲੇ ਕੱਲੇ ਸਤਿਗੁਰਾਂ ਦੇ ਪਾਵਨ ਸਰੂਪ ਦਾ ਡੇਟਾ ਆ। ਤੇ ਅੱਜ ਸਤਕਾਰ ਕਮੇਟੀ ਨੂੰ ਨੀਵਾਂ ਦਿਖਾਉਣ ਵਾਸਤੇ, ਅਸੀਂ ਤਾਂ ਹੈ ਹੀ ਗੁਰੂ ਘਰ ਦੇ ਤਾਂ ਵਿੱਚ ਨੀਵੇਂ ਆ, ਪਰ ਹੰਕਾਰੀਆਂ ਦੇ ਅੱਗੇ ਨਹੀਂ ਨੀਵੇਂ ਹੋਣਾ। ਚੌਧਰੀਆਂ ਦੇ ਗੁਰੂ ਕੀਆਂ ਗੋਲਕਾਂ ਨੂੰ ਲੁੱਟਣ ਵਾਲਿਆਂ ਦੇ ਨਹੀਂ ਚੋਰੀ ਹੋਣਾ, ਇਹ ਅਸੀਂ ਨੀਵੇਂ ਹੋਣਾ। ਸਾਧ ਸੰਗਤ ਜੀ, ਕਈ ਮੀਸ ਨੇ ਖੜ ਜਾਂਦੇ ਆ ਨਾਲ, ਜਿਨ੍ਹਾਂ ਨੇ ਅੱਜ ਤੱਕ ਗੁਰੂ ਘਰ ਦੀ ਪੈਣੀ ਦਾ ਕਦੇ ਹਿਸਾਬ ਨਹੀਂ ਦਿੱਤਾ। ਉਹ ਜਿਹੜੇ ਸਾਰਾ ਕੁਝ ਸੰਗਤ ਦੇ ਸਾਹਮਣੇ ਆਨਲਾਈਨ ਕਰ ਰਹੇ ਆ, ਉਹ ਪ੍ਰਾਈਵੇਟ ਕੰਪਨੀਆਂ। ਤੇ ਤੁਸੀਂ ਗੋਲਕਾਂ ਚੋਰੀ ਕਰ ਲਓ, ਤੁਸੀਂ ਆਪਣੇ ਘਰਾਂ ਨੂੰ ਮਾਇਆ ਲੈ ਜਾਓ, ਤੁਸੀਂ ਗੁਰਦੁਆਰਾ ਛੱਤਣ ਲੱਗੇ ਮਾਇਆ ਖਾ ਜਾਓ ਵਿੱਚੋਂ, ਤਾਂ ਉਹ ਪ੍ਰਾਈਵੇਟ ਕੰਪਨੀ ਹੋਣੀ, ਤਾਂ ਉਹ ਪ੍ਰਾਈਵੇਟ ਕੰਪਨੀ ਆ। ਸੋ ਇਹ ਚੀਜ਼ਾਂ ਅਸੀਂ ਤੁਹਾਨੂੰ ਸਾਧ ਸੰਗਤ ਜੀ, ਤੁਹਾਡੇ ਹੁਕਮ ਅਨੁਸਾਰ ਅਸੀਂ ਦੱਸਦੇ ਹਾਂ ਕਿ ਇੰਨਾ ਕੁਛ ਸਤਿਗੁਰਾਂ ਦੀਆਂ ਸੇਵਾਵਾਂ ਸਾਡਾ ਇੱਕ ਮੈਂ ਮੁੜ ਕੇ ਇਹ ਚੀਜ਼ ਨੂੰ ਰਿਪੀਟ ਕਰ ਦੇਵਾਂ, ਸਤਿਗੁਰਾਂ ਦੇ ਪਾਵਨ ਸਰੂਪ ਅਗਨ ਭੇਟ ਨਹੀਂ ਹੋਣ ਦੇਣੇ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਬਚਾਉਣਾ।
ਉਹ ਗੁਰੂ ਸਾਹਿਬ ਜੀ ਜਿੱਦਾਂ ਸਾਨੂੰ ਸੋਝੀ ਦਿੰਦੇ ਆ, ਮਹਾਰਾਜ ਜੀ ਆਪਣੇ ਬੱਚਿਆਂ ਨੂੰ ਜਿੱਦਾਂ ਦੀ ਗਾਂ ਸਹੂਲਤ ਦਿੰਦੇ ਆ, ਉਸ ਤਰ੍ਹਾਂ ਸਤਿਗੁਰਾਂ ਦੇ ਸਰੂਪ ਸੰਭੇ ਸੰਭਾਲ ਜੀ ਕੀਤੀ ਜਾਣੀ। ਤਾਂ ਹੀ ਸ੍ਰੀ ਸੱਚਖੰਡ ਸਾਹਿਬ ਗੁਰੂ ਸਾਹਿਬ ਜੀ ਦੇ ਅਸਥਾਨ ਬਾਬਤ ਉਹਦਾ ਨਾਮ ਵਰਤਿਆ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਭਵਨ, ਜਿੱਥੇ ਅਸਥਾਨ ਸੰਗਤ ਨੇ ਸੇਵਾ ਕੀਤੀ। ਸੰਗਤ ਜੀ, ਇੰਨੇ ਵਿਰੋਧ ਦੇ ਬਾਵਜੂਦ, ਇੰਨੀਆਂ ਇਹਨਾਂ ਦੀਆਂ ਘਟੀਆ ਹਰਕਤਾਂ ਦੇ ਬਾਵਜੂਦ ਤੁਸੀਂ ਆਪਣੇ ਸੇਵਕਾਂ ਨੂੰ ਥਾਂ ਲੈ ਕੇ ਦਿੱਤਾ ਕਿ ਜਿੱਥੇ ਗੁਰੂ ਸਾਹਿਬ ਜੀ ਨੇ ਜਾਣਾ ਉਹ ਥਾਂ ਲੈ ਕੇ ਦਿੱਤਾ। ਕਹਿੰਦੇ ਸੱਚਖੰਡ ਸਾਹਿਬ ਗੁਰਦੁਆਰੇ ਤੋਂ ਬਾਹਰ ਨਹੀਂ ਹੁੰਦਾ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਹੁੰਦੇ ਆ ਮੂਰਖੋ, ਉੱਥੇ ਗੁਰੂ ਗ੍ਰੰਥ ਸਾਹਿਬ ਉਹ ਸ੍ਰੀ ਸੱਚਖੰਡ ਸਾਹਿਬ ਹੁੰਦੇ ਆ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਚੱਲ ਜਾਣ ਆਪ। ਬਿਲਡਿੰਗਾਂ ਨੂੰ ਸੱਚਖੰਡ ਸਾਹਿਬ ਨਹੀਂ ਕਹਿੰਦੇ ਕੋਈ ਵੀ। ਜਿੱਥੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਚੱਲ ਗਿਆ, ਜਿੱਥੇ ਸਤਿਗੁਰਾਂ ਦੀਆਂ ਸੇਵਾਵਾਂ ਹੋਣੀਆਂ, ਵਪਾਰ ਨਹੀਂ ਹੋਣਾ, ਸਤਿਕਾਰ ਹੋਣਾ, ਉਹਨੂੰ ਸ੍ਰੀ ਸੱਚਖੰਡ ਸਾਹਿਬ ਕਹਿੰਦੇ ਆ। ਧੰਨਵਾਦ ਮਹਾਰਾਜ ਜੀ। Just adding on to, I just wanted to speak in English a little bit because there's a massive propaganda that's going on, and the information that's being served is warped, to say the least, which is quite deluding, and it's important that we're obligated to the Sangat and being able to clarify what's going on in terms of the seva. One of the main issues that were raised that day in a video that we saw, the propaganda video I will call it, and what was raised in that is about the cuttings of Maharaj Sahib this Sarup. Now if I can just point out that the very edge is trimmed where there's no other way of dealing with that other than cutting the edges just in order to trim and neaten the edges, otherwise you end up with a lot of decayed ang that are really rippling at the ends. So that's where the tape comes in. And then we're talking about the cuttings. The cuttings go into a box. We put them in safely in a box. However, as the box gets full, they get transferred into clean bags. There was no water bottles, there were no rubbish in that, yet it was said there was. Then we'd like them to pull it out and show us, but that wasn't the case. So we'd like to be very clear, there are a number of tools within Sri Sachkhand Sahib that we use. The ladders we use sewing machines even, dryer, iron. I'm not sure why they didn't pick on the cutter. All of these things we use, but they're designated items that stay and remain within Shri, and we even use a drill. All of these things remain within Sri Sachkhand Sahib. They don't come out. So the ladder that you saw that were pointed out actually is a clean ladder that is designated to Sri Sachkhand Sahib for the purpose of Jandoa. Talking about the Jandoa Sahib, it was said that the Jandoa Sahib had a lot of dust on there. Naturally it does. Number one, they've been up for 4 years. This is exactly the point. The point is we're running out of capacity. Now, if we were to even take one Jandoa Sahib off, Sangatji, just tell us where 60 Saroops sit under the one Jandoa Sahib. Where would you transfer them? That's exactly the point. The point is that we're saying that there's lack of space, so that's why the capacity is full. Moreover, if you see when they were pointing out the Jandoa Sahib, there was a side of the Jandoa Sahib that's faded down. That's because of the air conditioning. Now there was a time where the air conditioning wasn't even working, and we actually had to put blankets over Maharaj, over their Rajai, to make sure that there was warmth in the room, because that's how far the negligence went for that particular asthan. Now we've been, the day these art swarup that were pointed out, if you take a very closer look at the art swaroops that were pointed out, they are in mid seva. Those were the very swaroops when the Singhs went to the Gurdwara Sahib and they said to the Prabandhaks, please give us entry, because there's 8 swaroops that are in mid seva. They don't have a door. If you look close enough, what's been suggested is that they're complete. Now if you look closer, you'll see that there's brown paper because there's sugar paper, because they're still being glued. They still need their Chola Sahib. Maharaj Sahib haven't got their Chola Sahib on. So these guys are exposing this in public. Now it's devastating to see how much person can stoop, and I will say stoop, to a level that even those people that were actually part of this whole videoing are the ones that helped us get the tools. They helped us, they assisted us with the tools. It just so happened that when we weren't meeting their needs of their greed or their requirements over and above wanting what we call jodder, when we weren't providing that, that's when they what we call them as a breakaway group. So unfortunately, this is the one place that we thought there was not going to be any politics, because we're talking about Sri Maharaj Sahib Ji Asthan, but unfortunately these people can't help themselves. We're still back in that space where propaganda is happening, this level of warped information is provided. Sangatji, we're actually obligated to you. We're obligated to Maharaj Sahib, and that's as far as our obligations go. If there's any questions you have for us, if there's anything we need to shed light on, we're always available. Ring us at any time. The number will be available on the screen here. But you have to understand this space
is actually Maharaj Sahib's, what we would refer to in lame terms as Maharaj Sahib's hospital. So therefore seva is going to be undertaken. Some cuttings are going to be shredded, but not Gurubani. We're very clear. Come and see for yourself. We can demonstrate how seva gets done. But please don't be deluded by these people who are actually warping the information and deliberate. It's a deliberate propaganda, and you'll have to see it for yourself. I'm going to hand back over to the Guru Secretary. ਸਾਧ ਸੰਗਤ ਜੀ ਨਾਲ ਮੈਨੂੰ ਇੱਕ ਗੱਲ ਹੋਰ ਐਡ ਕਰਦੀ, ਜਿਹੜੇ ਬਲੈਕ ਬੈਗ ਦਾ ਨਾਮ ਵਰਤਿਆ, ਬਲੈਕ ਬੈਗ ਬਿਲਕੁਲ ਜਿਹੜੇ ਅਨਯੂਜ਼ਡ ਨਵੇਂ, ਉਹਨਾਂ ਦੇ ਵਿੱਚ ਮਹਾਰਾਜ ਜੀ ਦੀਆਂ ਰਜਾਈਆਂ ਵੀ ਪਾਈ ਕੇ ਰੱਖੀਆਂ, ਉਹਨਾਂ ਦੇ ਵਿੱਚ ਕੰਬਲ ਵੀ ਪਾ ਕੇ ਰੱਖੇ ਹੁੰਦੇ, ਉਹਨਾਂ ਦੇ ਵਿੱਚ ਗੁਰੂ ਸਾਹਿਬ ਜੀ ਦੇ ਸਰਾਣੇ ਵੀ ਪਾ ਕੇ ਰੱਖੇ ਹੁੰਦੇ ਆ, ਕਰਕੇ ਥਾਂ ਦੀ ਬਹੁਤ ਛੋਟੇ ਸੀ। ਜੇ ਕਹਿੰਦੇ ਕਿ ਥਾਂ ਬਹੁਤ ਸੀ ਸਾਨੂੰ ਦੱਸ ਦੇ, ਥੱਲੇ ਗੁਰੂ ਸਾਹਿਬ ਜੀ ਦੀਆਂ ਜਲਦਾਂ ਜਿਹੜੀਆਂ ਖੋਲੀਆਂ ਸੀ 20 ਜਲਦਾਂ, ਉਹਨਾਂ ਜਲਦਾਂ ਨੂੰ ਹੇਠਾਂ ਰੱਖਿਆ ਗਿਆ ਕਿ ਖਾਲੀ ਕਮਰਾ ਦੇਖ ਕੇ ਉੱਥੋਂ ਵੀ ਚੁਕਾਈਆਂ ਨਹੀਂ, ਉੱਥੋਂ ਕਿਹਾ ਨਹੀਂ ਕਿ ਇੱਥੋਂ ਲੈ ਜਾਓ ਤੁਹਾਡਾ ਸਮਾਨ ਆ। ਗੁਟਕਾ ਸਾਹਿਬ ਵੀ ਇੱਥੇ ਆਉਂਦੇ ਸੀ ਤੇ ਲਿਖ ਕੇ ਵੀ ਲਾਇਆ, ਉਹ ਵੀ ਅਸੀਂ ਫੋਟੋ ਸ਼ੇਅਰ ਕਰਾਂਗੇ ਕਿ ਇੱਥੇ ਗੁਟਕਾ ਸਾਹਿਬ ਫੋਟੋਆਂ ਰੱਖਣਾ ਮਨਾ ਆ, ਤੇ ਗੁਟਕਾ ਸਾਹਿਬ ਜਾਣ ਕਿੱਥੇ, ਗੁਰੂ ਘਰਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ। ਬਾਕੀ ਜਿੰਨੇ ਗੁਰੂ ਘਰਾਂ ਨੇ ਅੱਜ ਸਾਰੇ ਯੂਕੇ ਦੇ ਗੁਰੂ ਘਰਾਂ ਨੇ ਸਪੋਰਟ ਕੀਤੀ ਆ, ਮੀਸਣਿਆਂ ਨੂੰ ਛੱਡ ਕੇ ਸਾਰਿਆਂ ਨੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਨੂੰ ਬਹਾਲ ਕਰਨ ਵਾਸਤੇ ਗੁਰੂ ਕੀ ਸੰਗਤ ਨੇ ਆਪਣਾ ਹਰੇਕ ਕੁਛ ਸਾਡੇ ਸਾਹਮਣੇ ਇਦਾਂ ਦੀ ਲਿਆਂਦੀ ਕਿ ਕਿੱਦਾਂ ਦੀ ਹੈਲਪ ਤੁਸੀਂ ਚਾਹੁੰਦੇ ਆ, ਕਿੱਦਾਂ ਦੀ ਸਪੋਰਟ ਸੇਵਾ ਚਾਹੁੰਦੇ ਆ। ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਅਸੀਂ ਉਹਨਾਂ ਦਾ ਸਭ ਤੋਂ ਵੱਧ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ ਕਰਦੇ ਹਾਂ, ਤੇ ਉਸ ਤੋਂ ਬਾਅਦ ਸੰਗਤ ਗੁਰੂ ਕੀ ਸੰਗਤ ਦਾ ਕੋਟ-ਕੋਟ ਧੰਨਵਾਦ। ਆਪ ਜੀ ਆਪਣੇ ਬੱਚਿਆਂ ਤੇ ਸੇਵਕਾਂ ਤੇ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖਿਓ, ਤੇ ਜਿਵੇਂ ਸਤਿਗੁਰ ਸਾਹਿਬ ਜੀ ਦਾ ਇਹ ਫਰਮਾਨ ਆ, ਪਰਵਾਹ ਨਹੀਂ ਕਿਸੇ ਕੇਰੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ ਹੋਰ ਕਿਸੇ ਦੀ ਕੋਈ ਪਰਵਾਹ ਨਹੀਂ। ਇਹਨਾਂ ਬੱਚਿਆਂ ਨੂੰ, ਗੁਰੂ ਸਾਹਿਬ ਜੀ ਦੇ ਬੱਚਿਆਂ ਨੂੰ, ਇਹਨਾਂ ਸੰਗਤ ਦੇ ਸੇਵਾਦਾਰਾਂ ਨੂੰ ਕਿਸੇ ਬੰਦੇ ਦੀ ਕੋਈ ਪਰਵਾਹ ਨਹੀਂ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਰਵਾਹ ਆ। ਆਖਰੀ ਸਵਾਸਾਂ ਤੱਕ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਸਤਿਕਾਰ ਦੀ ਗੱਲ ਕਰ ਸਕੀਏ, ਇਹਦੇ ਲਈ ਆਪ ਜੀ ਅਰਦਾਸ ਕਰਿਓ। ਸਾਡੇ ਦਿਮਾਗ ਵਿੱਚ, ਸਾਡੇ ਦਿਲ ਵਿੱਚ ਇਹਨਾਂ ਵਾਂਗ ਕਦੇ ਮਹਾਰਾਜ ਸਾਹਿਬ ਜੀ ਦੀ ਬਾਣੀ ਦਾ ਵਪਾਰ ਨਾ ਵਸ ਜਾਵੇ, ਕਦੇ ਝੂਠ ਨਾ ਆ ਜਾਵੇ ਸਾਡੇ ਮਨ ਵਿੱਚ, ਹੇਰਾ ਫੇਰੀ ਗੋਲਕਾਂ ਲੁੱਟਣ ਦਾ ਨਾ ਸਾਡਾ ਸੁਭਾਅ ਨਾ ਬਣੇ ਇਹਨਾਂ ਵਾਂਗ। ਇਹ ਆਪ ਜੀ ਅਰਦਾਸ ਕਰਿਓ ਗੁਰੂ ਸਾਹਿਬ ਜੀ ਦੇ ਸਤਿਕਾਰ ਲਈ ਅੜ ਖੜ ਤੇ ਲੜ ਸਕੀਏ, ਇਹ ਆਪ ਜੀ ਨੇ ਅਰਦਾਸ ਕਰਨੀ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।